ਅਸਲਾਮੁ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ ਜਨਾਬ? ਤੁਸੀਂ ਦੇਖ ਲਓ ਪਾਕ ਪਤਨ ਐਨੀਮਲਸ ਟੀਵੀ। ਮੈਂ ਤੁਹਾਡਾ ਵੀਰ ਮੁਹੰਮਦ ਰਿਆਜ਼। ਮਾਸ਼ਾਅੱਲਾ ਜਨਾਬ, ਜਿਵੇਂ ਕਿ ਵੀਰਾਂ ਨੂੰ ਪਤਾ ਹੈ, ਪਾਕ ਪਤਨ ਐਨੀਮਲਸ ਟੀਵੀ ਹਮੇਸ਼ਾ ਨੀਲੀ ਦਾ ਕੰਮ ਕਰਦਾ ਹੈ, ਖਰਾ ਕੰਮ ਕਰਦਾ ਹੈ। ਇਹ ਜਿਹੜੇ ਮੇਰੇ ਵੀਰ ਸਾਡੇ ਨਾਲ ਅਟੈਚ ਨੇ, ਉਹਨਾਂ ਨੂੰ ਜਨਾਬ ਬਿਹਤਰ ਪਤਾ ਹੈ। ਅੱਜ ਨਾਲ ਮੇਰੇ ਕੋਲ 2 ਸਪਟੈਂਬਰ ਦੂਸਰਾ ਵਾਰਾ ਜਨਾਬ ਬਿਲਕੁਲ ਤਾਜ਼ੀ ਸੂਈ ਝੁੱਟੀ ਦੀ ਵੀਡੀਓ ਮੌਜੂਦ ਹੈ। ਮੇਰਾ ਕੈਮਰਾਮੈਨ ਤਸੱਲੀ ਕਰਾਏਗਾ, ਲੋਕੇਸ਼ਨ ਅੱਡਾ ਬੁੰਗਾ ਯਾਦ, ਤਹਿਸੀਲ ਜ਼ਿਲ੍ਹਾ ਪਾਕ ਪਤਨ ਸ਼ਰੀਫ, ਰਾਬਤਾ ਨੰਬਰ 0306-00-42-917। ਇਹ ਸ਼ਬਾਜ਼ ਬਾਈ ਦਾ ਨੰਬਰ ਹੈ। ਅੱਜ ਸ਼ਬਾਜ਼ ਬਾਈ ਮੌਜੂਦ ਨਹੀਂ ਹਨ ਤੇ ਸਾਡੇ ਨਾਲ ਗੁਜ਼ਾਰਾ ਕਰ ਲੈਣਾ, ਇਹ ਚੈੱਕ ਕਰਾਓ ਜੀ ਤੇ ਸਾਰੀ ਗੱਲਬਾਤ ਦੱਸੀ ਜਾਏਗੀ। ਮਾਸ਼ਾਅੱਲਾ, ਬੜਾ ਕੁਆਲਿਟੀ ਵਾਲਾ ਜਾਨਵਰ, ਸ਼ੌਕੀਨ ਝੋਟੀ। ਇਹ ਜਨਾਬ ਰਾਮਾ ਵਾਸਤੇ ਲੈ ਕੇ ਹਾਜ਼ਰ ਹੋਏ ਹਾਂ। ਲੋਕੇਸ਼ਨ ਵੀਰਾਂ ਦੇ ਦਿੱਤੀ ਜਨਾਬ, ਰਾਬਤਾ ਨੰਬਰ ਵੀ ਦੇ ਦਿੱਤਾ ਹੈ। ਇਨਸ਼ਾਅੱਲਾ ਕਰਾਵਾਂਗੇ ਬ੍ਰਾਹਮਣ ਨੂੰ ਤਸੱਲੀ। ਇਹ ਹੈ ਬਰੀਡ ਆਵਰ ਚੀਜ਼, ਪਿਓਰ ਨੀਲੀ ਜਨਾਬ, ਇਨਸ਼ਾਅੱਲਾ ਨੀਲੀ ਤੋਂ ਬਾਹਰ ਨਹੀਂ ਹੋਵੇਗੀ। ਮਸ਼ਕਾਂ ਦਾ ਲਿਬਾਸ ਮਾਸ਼ਾਅੱਲਾ ਇਸ ਜੋਟੀ ਕੋਲ ਮੌਜੂਦ ਹੈ। ਮੇਰੇ ਭਰਾ ਕਰਨ ਤਸੱਲੀ, ਜੋਟੀ ਜਨਾਬ ਚੁਆਈ ਵਿੱਚ ਖੜੀ ਹੈ, ਮੇਰੇ ਭਰਾ ਤਸੱਲੀ ਕਰ ਲਵਣ, ਝੂਠ ਨਹੀਂ ਮਾਰਨਾ ਜਨਾਬ, ਚੁਆਈ ਵਿੱਚ ਮਾਸ਼ਾਅੱਲਾ ਜੋਟੀ ਖੜੀ ਜੇ, ਕਿਉਂਕਿ ਜਿਹੜੇ ਸੁਬਾ ਚੋਣੀ ਸੀ ਤੇ 3-4 ਘੰਟੇ ਉੱਪਰ ਹੋ ਗਏ, ਚੋਈ ਨਹੀਂ ਕਿਉਂਕਿ ਵੀਡੀਓ ਲਾਣੀ ਸੀ। ਇਹ ਮੇਰੇ ਭਰਾ ਚੈੱਕ ਕਰ ਲਵਣ, ਕੁਆਲਿਟੀ ਵਾਲਾ ਜਾਨਵਰ ਹਮੇਸ਼ਾ ਪਾਕ ਪਤਨ ਐਨੀਮਲਸ ਟੀਵੀ ਵੀਰਾਂ ਨੂੰ ਵਿਖਾਉਂਦਾ ਹੈ। ਇਨਸ਼ਾਅੱਲਾ ਟੋਰ ਫੇਰ ਕੇ ਵੀ ਵਿਖਾਵਾਂਗੇ ਤੇ ਵੀਰਾਂ ਨੂੰ ਕਰਾਵਾਂਗੇ ਤਸੱਲੀ। ਮਾਸ਼ਾਅੱਲਾ ਖੁੱਡਾ ਬਿਲਕੁਲ ਖਾਲੀ, ਕੋਈ ਗੋਸ਼ਤ ਨਹੀਂ ਜਨਾਬ, ਡਾਕਾਂ ਪੁੱਠਾ ਹਰ ਸ਼ੈ ਮੇਰੇ ਭਰਾਵਾਂ ਤਸੱਲੀ ਨਾਲ ਵੇਖ ਲੈਣੀ। ਨਿੱਕੀ ਜੀ ਸੂ ਬਰੀਡ ਆਵਰ ਚੀਜ਼ ਹੈ, ਮੁੱਕਦੀ ਗੱਲ ਇਹ ਹੈ। ਇਹ ਚੀਜ਼ ਹੁੰਦੀ ਜਨਾਬ ਪਿਓਰ ਨੀਲੀ ਦੇ ਵਿੱਚ। ਇਹ ਲਿਬਾਸ ਚੈੱਕ ਕਰ ਲੈਣਾ ਮੇਰੇ ਭਰਾਵਾਂ, ਇਹ ਚੀਜ਼ ਲਓ ਜੀ, ਚੰਗਾ ਪਾਵਰ ਵਾਲਾ ਥਣ ਜਨਾਬ, ਇਸੇ ਤਰ੍ਹਾਂ ਚੁਆ ਲੱਗਾ ਹੋਇਆ ਹੈ, ਸੂ ਦੇ ਨਾਲ ਮਾਸ਼ਾਅੱਲਾ ਟੱਚ ਕੀਤੀ ਖੜੀ ਹੈ। ਇਹ ਹੈ ਕੁਆਲਿਟੀ ਨੀਲੀ ਦੀ, ਹਮੇਸ਼ਾ ਕੰਮ ਕਰਕੇ ਵਿਖਾਣਾ ਜਨਾਬ, ਗੱਲਾਂ ਨਾਲ ਨਹੀਂ ਹੁੰਦਾ ਕੰਮ। ਇਹ ਮੇਰੇ ਭਰਾ ਚੈੱਕ ਕਰਨ, ਇਹ ਹੁੰਦੀ ਕੁਆਲਿਟੀ, ਪਿੱਛੇ ਕੱਟੀ ਹੈ ਮਾਸ਼ਾਅੱਲਾ, ਉਹ ਵੀ ਵਿਖਾਈ ਜਾਏਗੀ, ਤੋਰ ਫੇਰ ਕੇ ਵੀ ਭਰਾਵਾਂ ਨੂੰ ਇਨਸ਼ਾਅੱਲਾ ਵਿਖਾਵਾਂਗੇ। ਵੀਰ ਕਰਨ ਤਸੱਲੀ, ਤੇ ਖੋਲੋ ਜੀ ਮਾਰ ਸਾਹਿਬ, ਖੋਲੋ ਖੋਲੋ, ਮੇਰੀ ਕੱਢ ਲਓ, ਇਦੋਂ ਪੈਰ ਨੂੰ ਕੱਢ ਦਿਓ। ਇਹ ਚੈੱਕ ਕਰੋ ਜਨਾਬ, ਮਾਸ਼ਾਅੱਲਾ ਕਿਆ ਬਾਤ ਹੈ, ਖੋਲੋ ਖੋਲੋ, ਵਿਖਾ ਲਵਾਂਗੇ ਸਾਰਾ ਕੁਛ। ਇਹ ਲਿਬਾਸ ਦੀ ਹੋ ਗਈ ਤਸੱਲੀ, ਇਹ ਗਣੇ ਵੀਰ ਫਿਰ ਇਤਰਾਜ਼ ਕਰਦੇ ਜੀ ਲਿਬਾਸ ਤੇ ਲਾਈ ਰੱਖਣ ਨੇ, ਲਿਆਓ ਜੀ, ਇਹ ਲਓ ਜੀ, ਟੁੱਟਵਾਂ ਚੀਨ ਮਾਸ਼ਾਅੱਲਾ, ਤੇ ਸੱਜੀ ਮੁੱਛ ਜਨਾਬ ਸਫੈਦ, ਅੱਖ ਵੀ ਜਨਾਬ ਬਲਬ ਤਰ੍ਹਾਂ ਬਲ ਰਹੀ ਮਾਸ਼ਾਅੱਲਾ। ਇਹ ਪਿੱਛੇ ਕੱਟੀ ਹੈ ਮੇਰੇ ਭਰਾ, ਤਸੱਲੀ ਕਰ ਰਹੇ, 10 ਤੋਂ 12 ਦਿਨਾਂ ਦੀ ਸੂਈ ਹੋਈ ਤੇ ਤੋਰ ਫੇਰ ਕੇ ਬ੍ਰਾਹਮਣ ਵਿਖਾ ਦਿੰਦੇ ਹੈ, ਉਸ ਤੋਂ ਬਾਅਦ ਜਨਾਬ ਦੁੱਧ ਦੀ ਡਿਮਾਂਡ ਦੀ ਇਨਸ਼ਾਅੱਲਾ ਗੱਲ ਹੋ ਜਾਏਗੀ। ਇਹ ਲਓ ਜੀ, ਇਹ ਹੈ ਦਰਿਆਵਾਂ ਦੇ ਤੋਹਫੇ। ਇਸ ਮੌਸਮ ਵਿੱਚ ਬਿਰਾਵਾਂ ਨੂੰ ਜਨਾਬ ਸ਼ੌਕ ਕਰਾਈਦਾ, ਲੈਣਾ ਦੇਣਾ ਹੁੰਦਾ ਮੁਕੱਦਰ ਜਾਂ ਨਸੀਬ, ਕਦ ਕਾਠ ਦਾ ਅੰਦਾਜ਼ਾ ਲਾ ਲੈਣਾ ਮੇਰੇ ਭਰਾਵਾਂ। ਇਹ ਜਨਾਬ ਇਨਸ਼ਾਅੱਲਾ ਨੀਲੀ ਤੋਂ ਬਾਹਰ ਨਹੀਂ ਹੋਵੇਗੀ, 2 ਫੁੱਟ 4 ਇੰਚ ਲਿਬਾਸ ਤੇ ਸਫਾਈਆਂ ਵਾਲਾ, ਸਾਫ਼ ਸੁਥਰਾ, ਲੱਤ ਵੇਖ ਲੈਣੀ ਝੋਟੀ ਮੇਰੀ ਕਿਸ ਤਰ੍ਹਾਂ ਰੱਖਦੀ, ਇੱਥੋਂ ਮੇਰੇ ਵੀਰ ਅੰਦਾਜ਼ਾ ਕਰ ਲਵਣਗੇ ਜਨਾਬ ਇਹ ਕੀ ਚੀਜ਼ ਹੈ। ਲਈ ਚਲੋ ਜੀ, ਅਗਰ ਲੱਗ ਜਾਓ ਪੁੱਤਰ, ਅਗਰ ਲੱਗ ਜਾਓ, ਲਓ ਜੀ, ਪਿਓਰ ਨੀਲੀ ਕੁਆਲਿਟੀ ਵਾਲਾ ਜਾਨਵਰ, ਲਓ ਜੀ, ਮੇਰੇ ਭਰਾ ਤਸੱਲੀ ਕਰ ਲਵਣ, ਫੇਸ ਕੁਆਲਿਟੀ ਵੇਖ ਲੈਣੀ ਭਰਾਵਾਂ ਨੇ। ਇਹ ਨੀਲੀ ਦੇ ਮੱਝਾਂ ਇਵੇਂ ਟੁਰਦੀਆਂ ਦਰਿਆਵਾਂ ਵਾਲੀਆਂ, ਪਿੱਛੋ ਆ ਜਾ ਪੁੱਤਰ, ਇਹ ਲਓ ਜੀ, ਨੌ ਘਸੇ ਹੋ ਜਨਾਬ, ਤੁਰਨ ਫਿਰਨ ਵਾਲੀ ਦਰਿਆਵਾਂ ਤੇ ਅੱਲਾ ਦੇ ਹੁਕਮ ਨਾਲ। ਇੱਕ ਵਾਰ ਪਿੱਛੇ ਟਾ ਯਾਰ,
ਪਿੱਛੇ ਟਾ ਸਾਈਡਾਂ ਦੀ ਵੰਡਾ ਵਿਖਾ ਲਵਾਂ। ਇਹ ਲਓ ਜੀ ਅੱਗੇ ਪਿੱਛੇ ਆਵਾਨਾ ਬਿਲਕੁਲ ਪਿੱਛੇ ਕੈਮਰਾ ਵੀਰ ਕਰਨ ਤਸੱਲੀ ਮਾਰਨਾ ਮੀਆਂ ਮਾਰਨਾ ਬਸ ਆਵਨ ਦੇ ਅੰਦਰ ਲੈ ਜਾ। ਲਓ ਜੀ ਤੀਰ ਸਿੱਧੀ ਕੰਨ ਗਾਡਰ ਵਰਗੀ। ਇਹ ਲਓ ਜੀ ਬੰਨੋ ਜੀ ਮਾਰ ਸਾਹਿਬ ਗਿੱਟ ਗਿੱਟ ਦੀ ਵਿਰਲ ਜਨਾਬ ਤੁਸੀਂ ਕਹਿ ਸਕਦੇ ਜੇ ਚੁਆਈ ਦੇ ਵਿੱਚ ਜਨਾਬ ਖੜੀ ਹੈ ਮੇਰੇ ਬ੍ਰਾਹਮਣ ਤਸੱਲੀ ਕਰਨ ਲਈ ਪਿਛਲੇ ਪੈਰ ਵੀ ਧੋਤੇ ਹੋਏ। ਗੱਲ ਕਰੀਏ ਦੁੱਧ ਦੀ ਇਸ ਟਾਈਮ ਜੋਟੀ ਕੋਲ 14 ਤੋਂ 15 ਕਿਲੋ ਦੁੱਧ ਮੌਜੂਦ ਹੈ ਜਿਹੜੇ ਵੀਰ ਭਰਾ ਦਾ ਦਿਲ ਕਰੇ ਆਪਣਾ 2 ਟਾਈਮ ਚੋ ਲਵੇ। ਲਓ ਜੀ 14 ਤੋਂ 15 ਕਿਲੋ ਦਾ ਮਤਲਬ ਹੈ ਇਹ ਵੀ ਜਿਹੜਾ ਚੁਆਵਣਾ ਹੈ। ਤੇ ਗੱਲ ਕਰੀਏ ਡਿਮਾਂਡ ਦੀ ਡਿਮਾਂਡ ਨਹੀਂ ਬ੍ਰਾਹਮਣ ਦੇਣਾ ਤੋਹਫਾ ਜਿਹੜੇ ਮੇਰੇ ਵੀਰ ਨੂੰ ਪਸੰਦ ਆ ਜਾਵੇ। 4.5 ਲੱਖ ਰੁਪਏ ਜੋਟੀ ਦੀ ਡਿਮਾਂਡ 19ਵੀਂ ਪਿਆਰ ਮੁਹੱਬਤ ਹਮੇਸ਼ਾ ਦੀ ਤਰ੍ਹਾਂ ਲਾਜ਼ਮੀ ਹੋ ਜਾਏਗਾ। 4.5 ਲੱਖ ਰੁਪਏ ਡਿਮਾਂਡ 19ਵੀਂ ਪਿਆਰ ਮੁਹੱਬਤ 14 ਕਿਲੋ ਕਨਫਰਮ ਦੁੱਧ ਪਿੱਛੇ ਕੱਟੀ ਜਨਾਬ। ਵੀਡੀਓ ਨੂੰ ਸ਼ੇਅਰ ਕਰ ਦੇਣਾ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਅੱਲਾ ਹਾਫਿਜ਼ ਪਾਕਿਸਤਾਨ ਜ਼ਿੰਦਾਬਾਦ।